ਹੁਸ਼ਿਆਰਪੁਰ ਦੇ ਥਾਣਾ ਹਰਿਆਣਾ ਦੇ ਵਿੱਚ ਤੈਨਾਤ ਏਐਸਆਈ ਸਤੀਸ਼ ਕੁਮਾਰ ਵੱਲੋਂ 9 ਸਤੰਬਰ ਨੂੰ ਥਾਣੇ ਦੇ ਵਿੱਚ ਹੀ ਖੁਦ ਦੀ ਸਰਵਿਸ ਰਿਵਾਲਵਰ ਦੇ ਨਾਲ ਖੁਦ ਨੂੰ ਗੋਲੀ ਮਾਰ ਕੇ ਖੁਦਕੁਸ਼ੀ ਕਰ ਲਈ ਗਈ ਸੀ ਤੇ ਖੁਦਕੁਸ਼ੀ ਦਾ ਕਾਰਨ ਥਾਣਾ ਟਾਂਡਾ ਦੇ ਐਸਐਚਓ ਓਮਕਾਰ ਸਿੰਘ ਨੂੰ ਦੱਸਿਆ ਗਿਆ ਸੀ ਤੇ ਖੁਦਕੁਸ਼ੀ ਕਰਨ ਤੋਂ ਪਹਿਲਾਂ ਏਐਸਆਈ ਨੇ ਇੱਕ ਸੁਸਾਈਡ ਨੋਟ ਵੀ ਛੱਡਿਆ ਸੀ ਜਿਸ ਨੂੰ ਪੜ੍ਹ ਕੇ ਵੀਡੀਓ ਵੀ ਬਣਾਇਆ ਗਿਆ ਸੀ ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ ਸੀ। ਹੁਣ ਇਸ ਮਾਮਲੇ ਦੇ ਵਿੱਚ ਲੰਬੇ ਅਰਸੇ ਤੱਕ ਕੰਜ਼ਿਊਮਰ ਕੋਰਟ ਦੇ ਮੈਂਬਰ ਰਹੇ ਸੁਰਿੰਦਰ ਮਿੱਤਲ ਨੇ ਇੱਕ ਅਪੀਲ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਦਾਖਲ ਕੀਤੀ ਹੈ ਜਿਸ ਦੀ ਸੁਣਵਾਈ ਕਰਦੇ ਹੋਏ ਅਦਾਲਤ ਨੇ ਸਰਕਾਰ ਅਤੇ ਪੰਜਾਬ ਪੁਲਿਸ ਦੇ ਡੀਜੀਪੀ ਸਮੇਤ ਹੋਰਾਂ ਨੂੰ ਨੋਟਿਸ ਜਾਰੀ ਕਰਕੇ 5 ਦਸੰਬਰ ਤੱਕ ਜਵਾਬ ਮੰਗਿਆ ਹੈ ਤੇ ਅਗਲੀ ਸੁਣਵਾਈ ਤੱਕ ਮਾਮਲੇ ਨਾਲ ਜੁੜਿਆ ਸਾਰਾ ਰਿਕਾਰਡ ਦਾਖਲ ਕਰਨ ਲਈ ਕਿਹਾ ਹੈ। 9/9/2022 ਨੂੰ ਹੁਸ਼ਿਆਰਪੁਰ ਜ਼ਿਲ੍ਹੇ ਦੇ ਹਰਿਆਣਾ ਪੁਲਿਸ ਸਟੇਸ਼ਨ ਦੇ ਵਿੱਚ ਏਐਸਆਈ ਸਤੀਸ਼ ਕੁਮਾਰ ਵੱਲੋਂ ਥਾਣੇ ਵਿੱਚ ਆਪਣੀ ਸਰਵਿਸ ਰਿਵਾਲਵਰ ਨਾਲ ਗੋਲੀ ਮਾਰ ਕੇ ਆਪਣੀ ਆਤਮ ਹੱਤਿਆ ਕਰ ਲਈ ਸੀ। ਆਤਮ ਹੱਤਿਆ ਤੋਂ ਪਹਿਲਾਂ ਉਸਨੇ ਆਪਣਾ ਇੱਕ ਸੁਸਾਈਡ ਨੋਟ ਔਨਲਾਈਨ ਹੋ ਕੇ ਲਾਈਵ ਪੜ੍ਹ ਕੇ ਸੁਣਾਇਆ ਸੀ, ਜਿਸ ਦੇ ਵਿੱਚ ਉਹਨੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਟਾਂਡਾ ਦੇ ਪੁਲਿਸ ਸਟੇਸ਼ਨ ਦੇ ਐਸਐਚਓ ਓਮਕਾਰ ਸਿੰਘ ਬਰਾੜ ਤੇ ਬੜੇ ਗੰਭੀਰ ਆਰੋਪ ਲਗਾਏ ਸੀ ਔਰ ਉਸ ਤੋਂ ਦੁਖੀ ਹੋ ਕੇ ਉਹ ਆਪਣੀ ਉਹਨੇ ਜਿਹੜੀ ਜੀਵਨ ਲੀਲਾ ਸਮਾਪਤ ਕਰ ਲਈ ਸੀ, ਕਿਉਂਕਿ ਉਹ ਰਾਤ ਨੂੰ 2 ਵਜੇ ਓਮਕਾਰ ਸਿੰਘ ਬਰਾੜ ਜਿਹੜਾ ਥਾਣੇ ਦੀ ਅਚਾਨਕ ਚੈਕਿੰਗ ਕਰਨ ਗਿਆ ਔਰ ਉਹ ਜਿਹੜਾ ਸਰਕਾਰੀ ਕੁਆਟਰ ਤੋਂ ਉੱਥੇ ਤੱਕ ਆਉਣ ਲਈ ਉਹਨੂੰ 5-7 ਮਿੰਟ ਲੱਗੇ। ਉਹ ਆਇਆ ਤਾਂ ਉਹਨੇ ਉਹਨੂੰ ਪੁੱਛਿਆ ਕਿ ਹਾਈਕੋਰਟ ਸੋਰੇ ਰਿਟ ਕਿੰਨੀਆਂ ਲੱਗੀਆਂ ਹੋਈਆਂ। ਉਹ ਨੈਚੁਰਲੀ ਰਾਤੀ 2 ਵਜੇ ਆ ਕੇ ਉਹ ਪੁੱਛ ਰਿਹਾ ਹਾਈਕੋਰਟ 'ਚ ਕਿੰਨੇ ਮੈਟਰ ਲੱਗੇ ਨੇ, ਇਹਦਾ ਕੋਈ ਖਾਸ ਰੀਜ਼ਨ ਹੋਏਗਾ ਨਾ। ਤਾਂ ਉਹਨੇ ਕਿਹਾ ਜੀ ਤਾਂ ਜਿਹੜਾ ਮੁਨਸ਼ੀ ਹੈ ਥਾਣੇ ਦਾ ਉਹ ਕੰਸਰਨਡ ਆਈਓ ਨੂੰ ਸਵੇਰੇ ਹੀ ਫਾਈਲ ਦੇ ਦਿੰਦਾ ਹੈ 1 ਦਿਨ ਪਹਿਲਾਂ, ਤਾਂ ਉਹ ਫਾਈਲ ਇੱਕੋ ਕੇਸ ਲੱਗਿਆ ਉਹਦੇ ਕੋਲ ਹੈ। ਉਹ ਪਤਾ ਨਹੀਂ ਕਿਆ ਕਾਰਨ ਹੋਇਆ, ਉਹਨੇ ਮਾਵਾਂ ਭੈਣਾਂ ਦੀ ਇੰਨੀ ਬੁਰੀ ਤਰ੍ਹਾਂ ਗਾਲਾਂ ਕੱਢੀਆਂ, ਉਹਨੂੰ ਇੰਨਾ ਕੁ ਜ਼ਲੀਲ ਕੀਤਾ, ਇੱਥੋਂ ਅੰਦਾਜ਼ਾ ਲਗਾ ਸਕਦਾ ਕਿ ਕਿੰਨਾ ਕੁ ਜ਼ਲੀਲ ਕੀਤਾ ਹੋਊਗਾ ਕਿ ਉਹ ਬੰਦਾ ਸੁਸਾਈਡ ਕਰਨ ਲਈ ਮਜਬੂਰ ਹੋ ਗਿਆ। ਉਹ ਸਵੇਰੇ ਉਸਨੇ ਆਪਣਾ ਜਿਹੜਾ ਨਾਲ ਹੀ ਉਹਨੇ ਇੱਕ ਜਿਮਨੀ ਪਾਤੀ ਓਮਕਾਰ ਸਿੰਘ ਬਰਾੜ ਨੇ ਉਹਦੇ ਖਿਲਾਫ, ਉਹ ਬੜਾ ਮਾਯੂਸ ਸੀ ਬੈਠਾ। ਜਦੋਂ ਕੰਸਰਨਡ ਥਾਣੇ ਦਾ ਹਰਿਆਣੇ ਥਾਣੇ ਦਾ ਐਸਐਚਓ ਉੱਥੇ ਆਇਆ ਸਵੇਰੇ ਤਾਂ ਉਹਨੇ ਦੇਖਿਆ ਵੀ ਬੜਾ ਮਾਯੂਸ ਬੈਠਾ। ਉਹਨੇ ਪੁੱਛਿਆ ਕੀ ਕਾਰਨ ਹੈ, ਉਹ ਕਹਿੰਦੇ ਮੈਂ ਇੰਨਾ ਦੁਖੀ ਹਾਂ ਕਿ ਮੇਰਾ ਦਿਲ ਕਰਦਾ ਮੈਂ ਸੁਸਾਈਡ ਕਰ ਲਵਾਂ। ਫਿਰ ਉਹ ਹੁਸ਼ਿਆਰਪੁਰ ਐਸਐਸਪੀ ਹੁਸ਼ਿਆਰਪੁਰ ਨੂੰ ਮਿਲਣ ਲਈ ਗਿਆ, ਉਹ ਮਿਲੇ ਨਹੀਂ। ਉਹ ਇਹੀ ਇੱਛਾ ਸੀ ਕਿ ਮੈਂ ਚਲੋ ਰਿਟਾਇਰਮੈਂਟ ਲੈ ਲਵਾਂ। ਉਹਨੇ ਮਿਲੇ ਦੁਬਾਰਾ ਥਾਣੇ 'ਚ ਆਇਆ, ਉਹਨੇ ਆ ਕੇ ਸਵੇਰੇ ਲਗਭਗ 10 ਵਜੇ ਸਰਵਿਸ ਰਿਵਾਲਵਰ ਨਾਲ ਥਾਣੇ ਵਿੱਚ ਬੈਠ ਕੇ ਗੋਲੀ ਮਾਰ ਲਈ। ਉਸ ਤੋਂ ਪਿਸਤੌਲ ਜਿਹੜੀ ਹੈਗੀ ਹੈ ਅਚਾਨਕ ਚੱਲ ਗਈ, ਉਹਦੀ ਮੌਤ ਹੋ ਗਈ। ਇਸ ਤੋਂ ਵੱਧ ਕੋਈ ਹਾਸੋਹੀਨ ਗੱਲ ਹੋ ਨਹੀਂ ਸਕਦੀ ਕਿ ਜਦੋਂ ਉਸੀ ਬੰਦੇ ਨੇ ਜਿਹਨੇ ਖੁਦਕੁਸ਼ੀ ਕੀਤੀ ਉਹਨੇ ਪਹਿਲਾਂ ਪੁਲਿਸ ਰਿਪੋਰਟ ਕੀਤੀ ਹੋਵੇ ਕਿ ਉਹ ਖੁਦਕੁਸ਼ੀ ਕਰਨ ਜਾ ਰਿਹਾ ਹੈ, ਉਸ ਦੇ ਬਾਵਜੂਦ ਅੱਜ ਤੱਕ ਉਸ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਔਰ ਇੱਕ ਬਹੁਤ ਹੀ ਚੰਗੀ ਗੱਲ ਇਹ ਹੈ ਕਿ ਸ਼੍ਰੀ ਸੁਰਿੰਦਰ ਮਿੱਤਲ ਜੀ ਨੇ ਇਹ ਬੇੜਾ ਹਾਈ ਕੋਰਟ 'ਚ ਚੱਕਿਆ ਔਰ ਮੰਗ ਕੀਤੀ ਗਈ ਕਿ ਇਸ ਕੇਸ ਦੀ ਇੰਡੀਪੈਂਡੈਂਟ ਇਨਕੁਆਇਰੀ ਕੀਤੀ ਜਾਵੇ ਔਰ ਕੇਸ ਰਜਿਸਟਰ ਕੀਤਾ ਜਾਵੇ। ਹਾਈ ਕੋਰਟ ਨੇ ਇਸ ਮੁੱਦੇ ਨੂੰ ਬਹੁਤ ਸੀਰੀਅਸਲੀ ਲਿਆ ਔਰ ਪੰਜਾਬ ਸਰਕਾਰ ਨੂੰ ਕਿਹਾ ਗਿਆ ਕਿ ਤੁਸੀਂ ਅਗਲੀ ਤਰੀਕ ਤੱਕ ਜਿਹੜੀ ਕਿ 5 ਦਸੰਬਰ ਹੈ ਪੂਰੀ ਦੀ ਪੂਰੀ ਰਿਪੋਰਟ ਸਾਰੇ ਕੇਸ ਦੇ ਬਾਰੇ 'ਚ ਹਾਈ ਕੋਰਟ 'ਚ ਇੱਕ ਐਫੀਡੈਵਿਟ ਦੇ ਰੂਪ ਦੇ ਵਿੱਚ ਪੇਸ਼ ਕੀਤੀ ਜਾਵੇ ਤਾਂ ਕਿ ਉਸ ਦੇ ਮੁਤਾਬਕ ਹੀ ਕੇਸ 'ਚ ਅੱਗੇ ਕਾਰਵਾਈ ਕੀਤੀ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਅਪੀਲ ਦੇ ਵਿੱਚ ਸਾਲ 2011 ਵਿੱਚ ਹੋਈ ਇੱਕ ਘਟਨਾ ਦਾ ਵੀ ਜ਼ਿਕਰ ਕੀਤਾ ਗਿਆ ਹੈ ਜਿਸ ਦੇ ਵਿੱਚ ਜਲੰਧਰ ਜ਼ਿਲ੍ਹੇ ਦੇ ਥਾਣਾ ਗੋਰਾਇਆ ਦੇ ਵਿੱਚ ਤੈਨਾਤ ਏਐਸਆਈ ਜਸਵਿੰਦਰ ਸਿੰਘ ਨੇ ਵੀ ਐਸਐਚਓ ਸਰਵਣ ਸਿੰਘ ਵੱਲ ਉੱਤੇ ਤੰਗ ਕਰਨ ਦੇ ਇਲਜ਼ਾਮ ਲਗਾਉਂਦੇ ਹੋਏ ਆਤਮ ਹੱਤਿਆ ਕਰ ਲਈ ਸੀ, ਜਿਸ ਦੇ ਸੁਸਾਈਡ ਨੋਟ ਦੇ ਆਧਾਰ ਉੱਤੇ ਐਸਐਚਓ ਸਰਵਣ ਸਿੰਘ ਵੱਲ ਦੇ ਖਿਲਾਫ ਹੁਸ਼ਿਆਰਪੁਰ ਦੇ ਵਿੱਚ ਹੀ ਧਾਰਾ 306 ਤੇ 34 ਦੇ ਤਹਿਤ ਮਾਮਲਾ ਦਰਜ ਹੋਇਆ ਸੀ। ਜਗਬਾਣੀ ਟੀਵੀ ਲਈ ਰਮੇਸ਼ ਹਾਂਡਾ ਦੀ ਰਿਪੋਰਟ।